अच्छा राणा साहब, एक गल होर दसो। टू बी वेरी ऑनेस्ट के मैं जिनी जेडी भी तुहाडा इंटरव्यू कीता कि मैं मतलब ना ते एदा बारे तुहानू मैं पहले कुछ पुछया ते ना तुसी मैनू कोई दस्या कि आ गल करनी है या नहीं करनी। सर अल्लाह गवाह वा, कोई चीज प्लांटेड नहीं है, कोई प्लांटेड नहीं। दूसरी गल ए, तुसी बेहतरीन प्लेयर हो, एहसन पुरी साहब बेहतरीन प्लेयर है, असगर दुमट बेहतरीन प्लेयर है, हाफिज फुरकान बेहतरीन प्लेयर है, शहजादा कसाई बेहतरीन प्लेयर है, मैर भोला मंडी वाला बेहतरीन प्लेयर है, फैसलाबाद दे विच हाजी अहमद जमान साहब, और भी बहुत सारे बेशुमार नाम आ जिहड़े बेहतरीन प्लेयर है, ते सारे ही अच्छा शौक करदे ने, सारे ही एक दूजे की कामयाबी नूं और हर एक दे उड़ाण वाले कबूतरां तों मतलब पूरा नोटिस रखदे ने कि किहड़ी किहड़ा ऐसा जहर बो दिता गया कि जिहड़ा इह पंजां चार बंदे शौक की खातर विचे तुसी भी विचे असन पुरी विचे मैं तारक विचे कमल जमान अवान जितने भी साढ़े वड्डे उत्ते मेन बैठे ने जाती ते किसे दा मसला है नहीं कि जिहड़ा बंदा कवे कि जी मेरी जाती जातिया ते गल मुक नहीं सकदी। ते जे अगर सारे ही रियल प्लेयर ने ते फिर ये सारे अल्लाह वास्ते गल नूं छड्ड के इकट्ठे क्यों नहीं हो सकते, और अगर इकट्ठे नहीं हो रहे तो मेरा ख्याल है कि सारे एक दूजे तो डरदे ने ਜਾਂ ਸਾਰਿਆਂ ਨੂੰ ਮਤਲਬ ਕਬੂਤਰਬਾਜ਼ੀ ਕਰਨ ਲੱਗਿਆਂ ਪ੍ਰੋਬਲਮ ਹੈ ਕਿਸੇ ਨੂੰ ਕਿਸੇ ਨਾ ਕਿਸੇ ਨੂੰ ਕਿਸੇ ਨਾ। ਲਾਹੌਰ ਸ਼ਹਿਰ ਇੱਕ ਮਿਸਾਲੀ ਸ਼ਹਿਰ ਹੈ, ਬੜੇ ਬੜੇ ਕਾਮਯਾਬ ਬੰਦੇ, ਬੜੇ ਬੜੇ ਲੈਜੈਂਡ ਆਦਮੀ, ਬੜੀ ਬਦਮਾਸ਼ੀ ਵਾਲੇ, ਦਲੇਰੀ ਵਾਲੇ, ਲੜਾਈ ਝਗੜੇ ਵਾਲੇ, ਹਰ ਤਰ੍ਹਾਂ ਦਾ ਬੰਦਾ ਉਸ ਗੇਮ ਦੇ ਵਿੱਚ ਹੈ। ਉਹਨਾਂ ਦਾ ਵੱਡਾ ਨਿਜ਼ਾਮ ਹੀ ਨਹੀਂ ਹੈ, ਉਹ ਇਤਨਾ ਅੱਛਾ ਸ਼ੌਕ ਕਰ ਰਹੇ ਨੇ, ਔਰ ਉਹ ਮੈਂ ਯਕੀਨ ਕਰੋ ਜਿਤਨੇ ਵੀ ਇਕੱਠ ਦੇਖੇ ਨੇ, ਜਿਤਨੇ ਵੀ ਉਹਨਾਂ ਦੀਆਂ ਮਹਿਫਲਾਂ ਮੀਟਿੰਗਾਂ ਅਟੈਂਡ ਕੀਤੀਆਂ, ਬਾਜ਼ੀਆਂ ਦੇ ਇਕੱਠ ਦੇਖੇ ਨੇ, ਮੈਂ ਤੇ ਕਦੀ ਕਿਸੇ ਨੂੰ ਤੂੰ ਕਹਿੰਦੇ ਵੀ ਨਹੀਂ ਦੇਖਿਆ। ਇੱਥੇ 10 ਬੰਦੇ ਨਹੀਂ ਹੈਗੇ ਇਸ ਲੈਵਲ ਦਾ ਸ਼ੋਕ ਕਰਨ ਵਾਲੇ, ਲੇਕਿਨ 10 ਬੰਦਿਆਂ ਦੀਆਂ ਰੁੱਤਾਂ ਵੱਖਰੀਆਂ ਨੇ, 10 ਦੇ ਕਾਨੂੰਨ ਵੱਖਰੇ ਨੇ। ਇਸ ਗੱਲ ਨੂੰ ਸਮੇਟਦੇ ਹੋਏ ਦੱਸੋ ਕਿ ਅਗਰ ਸੁਲਾਹ ਕੀਤੀ ਜਾਏ ਤਾਂ ਤੁਸੀਂ ਸੁਲਾਹ ਦੇ ਹੱਕ ਦੇ ਵਿੱਚ ਹੈ ਉਹ ਮਨੋ ਮਨ, ਜਿੱਦਾਂ ਕੋਈ ਆਵੇ ਆਵੇ ਜਾਂ ਕੋਈ ਤੁਹਾਡੇ ਮੁਤਾਬਕ ਕੋਈ ਚੀਜ਼ ਤੁਸੀਂ ਫੀਲ ਕਰ ਰਹੇ ਹੋ ਕਿ ਯਾਰ ਇਹ ਚੀਜ਼ ਗਲਤ ਸੀ, ਇਹਨੂੰ ਇੰਝ ਕੀਤਾ ਜਾਏ ਤੇ ਮੈਂ ਹਾਜ਼ਰ ਹਾਂ ਤੇ ਮੇਰੇ ਸਾਰੇ ਦੋਸਤ ਵੀ ਹਾਜ਼ਰ ਆ ਸ਼ੌਕ ਦੀ ਬਿਹਤਰੀ ਲਈ। ਬੜੀ ਜਾਮੇ ਗੱਲ ਕਰਨੀ ਮੈਂ, ਬਿਲਕੁਲ ਠੀਕ। ਮੈਂ ਅੱਜ ਤੱਕ ਕਿਸੇ ਨੂੰ ਆਪਣੇ ਤੋਂ ਇਹ ਮੇਰਾ ਲਾਗਵਾ ਹਕੀਰ ਨਹੀਂ ਸਮਝਿਆ, ਠੀਕ ਹੈ, ਬਿਹਤਰ ਹੀ ਸਮਝਿਆ। ਹਰ ਬੰਦੇ ਨੂੰ ਅੱਛਾ ਪਲੇਅਰ ਹੀ ਸਮਝਿਆ, ਠੀਕ ਹੈ ਜੀ। ਜੇ ਦੇ ਉੜ ਜਾਣ ਅਲਹਮਦੁਲਿਲਾ, ਅਸੀਂ ਉਹਨੂੰ ਜੇ ਅਸੀਂ ਇਕੱਠ ਕਰਾਇਆ ਜੀ ਤੇ ਟਾਈਮ ਦਿੱਤਾ, ਉਹਨਾਂ ਦੇ ਬੰਦੇ ਆਏ ਤੇ ਬੰਦਿਆਂ ਨੇ ਮੈਨੂੰ ਕਿਹਾ ਸਟੇਜ ਤੋਂ ਨਹੀਂ ਉੱਠਣਾ, ਸਟਾਰ ਜੀ ਤੁਸੀਂ ਸਟੇਜ ਤੋਂ। ਮੈਂ ਕਿਹਾ ਇਹ ਮਹਿਮਾਨ ਜਿਹੜੇ ਇਹਨਾਂ ਲੋਕਾਂ ਦੇ ਆਏ ਨੇ, ਇਹ ਸਾਡੇ ਮਹਿਮਾਨ ਨੇ ਫੈਸਲਾਬਾਦ ਦਾ, ਮੇਰੇ ਥੱਲੇ ਜਾ ਕੇ ਬਹਿਣ ਨਾ, ਮੇਰਾ ਕੱਦ ਨਹੀਂ ਛੋਟਾ ਹੋਇਆ। ਤੇ ਬੰਦਿਆਂ ਨੂੰ ਇੱਕ ਤੇ ਇਹ ਸਟੇਜ ਫੋਬੀਆ, ਠੀਕ ਹੈ, ਫੋਬੀਆ, ਸਟੇਜ ਫੋਬੀਆ, ਇੱਕ ਫੋਟੋ ਸੈਸ਼ਨ ਫੋਬੀਆ, ਠੀਕ ਹੈ। ਅੱਛਾ ਲਿਸਟ ਕੋਈ ਜਾ ਰਹੀ, ਇੱਕ ਕਹਿੰਦਾ ਮੇਰੀ ਫੋਟੋ ਲਾ ਦੇ, ਇੱਕ ਕਹਿੰਦਾ ਮੇਰੀ ਫੋਟੋ ਲਾ ਦੇ। ਭਾਈ ਜਾਨ, ਮੈਂ ਮਾਜ਼ਰਤ ਕੇ ਸਾਥ, ਬਹੁਤ ਮਾਜ਼ਰਤ ਕੇ ਸਾਥ ਇਹ ਕਹਿਣਾ ਚਾਹਤਾ ਹੂੰ, परफॉर्मर बने, परफॉर्मर बनकर स्टेज पर आए, दुनिया को दिखाएं कि मैं आज 10 कप उड़े थे, मैं सारे 10 कपों में पूरा शहर था, मैं जीत के बैठ के स्टेज पे आया हूँ, सही है, ना कि आप तस्वीरी झलकियां चलाएं, सही है। और जो बंदे मतलब पैसा जितना मर्जी है सबके पास है, सारे खाना खा के सोते हैं, मतलब ये कोई सीनियोरिटी का लेवल नहीं है, लेवल वही है, हम एक दूसरे की इज्जत नहीं करेंगे, हम एक दूसरे को मतलब सीनियर लेवल पे गिनेंगे नहीं, मतलब ये देखेंगे कि मैं टसौन च आया ते ए ए ए कोरे च आया ते मैं बहुत बड़ा बंदा। इन चीजा ने पर्सनैलिटी कलैश ने, लो जी अज मैं इस पर्सनैलिटी कलैश ने शहर का शौक उड़ा के रखा। अच्छा साहब जी, एक करी जान, अगर असि अपनी गल करिए, हर बंदा अपनी गल कर सकता ना, किसी की कोई भी बंदा गल नहीं कर सकता, अपनी गल करिए, मुखालवत एक पासे रही। ऐसा मैं हर जगह ते हाजर, इन्नी दुनिया जेडी देख रही है, सुन रही है, अल्लाह गवाह, मैं पूरा हुन अगे कबूतरबाजी दे मूड च नहीं सी, मैं हुन पूरा कबूतर परवरी कबूतरबाजी दे मूड च, सही है, ठीक है, रिलैक्स फील कर रहे हैं अंदरों बाहरों, ठीक है, जो दुख दर्द सारे खत्म हो गया, आके खत्म करके एक शौक दे विच वापसी जा रहे हैं। ਉਸਤਾਦ ਜੀ, ਇੱਕ ਗੱਲ ਹੋਰ ਵੀ ਹੈ, ਇਹ ਤੇ ਮੈਨੂੰ ਪਤਾ ਹੈ ਕਿ ਤੁਸੀਂ ਇਨਸ਼ਾਅੱਲਾ ਤਾਲਾ ਬਿਹਤਰੀਨ ਕਿਰਦਾਰ ਅਦਾ ਕਰੋਗੇ। ਜਿਹੜੇ ਦੋਸਤ ਨੇ ਫੈਸਲਾਬਾਦ ਦੇ ਸ਼ਾਇਕੀਨ ਨੇ, ਜਿਹੜੇ ਚੰਗੇ ਸ਼ੌਕ ਦੇ ਮੁੰਤਜ਼ਰ ਨੇ, ਹੁਣ ਮਿਸਾਲ ਦੇ ਤੌਰ ਤੇ ਤੁਸੀਂ ਉੱਡਣ ਰਹੇ ਹੋ ਆਪਣੀ ਯੂਨੀਅਨ ਚ,
हाफज साहब उड्डन डे ने, फुरकान साहब अपनी यूनियन च, एहसन पुरी साहब उड्डन डे ने अपनी यूनियन च, फैसलाबाद दे विच ते सत चैंपियन हो गए। हुण असल बंदा जे बारोबार हिसाब करिए कहिंदा मेरे घंटे बहुते ने मैं उत्ते हां, लेकिन जेडे बंदे नाल नहीं उड्डे आउंदे ओह कहिंदे भाई असीं ते उड्डे ही नहीं आ, साडा ते मुकालबत है ही नहीं। रीसेंटली परसों एक कप उड़िया, परसों उड़िया जुमा सी परसों। अच्छा जी, अच्छा एक ते यूनियन हो गई मियां साहब वाली, ठीक है, एक चोरी साहब वाली, ठीक है, ए ते हो गई हो गई। इस तो अलावा बेशुमार यूनियन छुट्टियां ने ਉਹਨਾਂ ਦੇ ਵੰਡੇ ਵੀ ਸੀ, ਠੀਕ ਹੈ, ਉਹ ਚ 40-40, 45-45 ਪੂਰੇ ਸ਼ਹਿਰ ਦੀਆਂ ਚੱਟਾਂ ਸੀ, ਪੂਰੇ ਜ਼ਿਲ੍ਹੇ ਦੀ, ਠੀਕ ਹੈ, ਇਸ ਤਰ੍ਹਾਂ ਹੀ ਪੂਰੇ ਜ਼ਿਲ੍ਹੇ ਦੀਆਂ, ਮੈਂ ਵੀ ਸੀ, ਠੀਕ ਹੈ, ਤੇ ਮੈਂ ਜਿੱਤ ਹੀ ਗਿਆ, ਹਾਂ ਮੈਂ ਸਭ ਨੂੰ ਜਿੱਤ ਹੀ ਗਿਆ ਨਾ, ਸਭ ਨੂੰ ਜਿੱਤ, ਮੇਰਾ ਅੰਦਰ ਮੁਤਮਈਨ ਹੋ ਗਿਆ, ਹੋ ਗਿਆ ਕਿ ਯਾਰ ਮੈਂ ਬੱਚੇ ਪਾਏ ਇਹਨੇ ਨੇ, ਉਹ ਮੈਂ ਦੱਸ ਨਹੀਂ ਸਕਦਾ ਜੋ ਤੁਹਾਨੂੰ ਦੱਸਿਆ ਸੀ ਅੱਗੇ ਚੱਲੇ ਨੂੰ, ਸਮਝ ਗਏ, ਉਹ ਤੁਹਾਨੂੰ ਪਤਾ ਕੀ ਲੱਗ ਰਿਹਾ, ਯਕੀਨ ਕਰੋ ਅੱਲਾ ਦੀ, ਇੱਥੇ ਹੀ ਬੋਲਦੇ ਕੋਈ ਨੀ, ਖੈਰ ਨਹੀਂ ਦੇਖੋ ਮਾਰੇ ਸ਼ੇਰ ਕੀ ਆਓ, ਯਕੀਨ ਕਰੋ ਕਿ ਇਤਨਾ ਉਹਨਾਂ ਨੇ ਮੈਨੂੰ ਮਜ਼ਾ ਦਿੱਤਾ ਅੱਲਾ ਦੀ ਕਸਮ ਕਿ ਮੈਂ ਆਪਣੇ ਆਪ ਨੂੰ ਸਾਜੀ, ਅਸੀਂ ਤਾਂ ਉਹਨਾਂ ਨੂੰ 15 ਦਿਨ ਪਹਿਲੇ ਵੇਖ ਕੇ ਕਹਿਤਾ ਸੀ, ਕਾਮਯਾਬ ਫੀਲ ਕਰ ਰਿਹਾ, ਯਕੀਨ ਕਰੋ ਕੁਛ ਬੱਚੇ ਮੈਂ ਇਸ ਤੋਂ ਨਹੀਂ ਪਾਏ, ਓਵਰ ਟਾਈਮ ਬਹਿਣ ਲੱਗ ਪਏ, ਓਵਰ ਟਾਈਮ, ਤੇ ਗੱਲ ਇਹ ਕਿ ਅੱਲਾ ਤਾਲਾ ਨੇ ਹਾਰ ਜਿੱਤ, ਕੋਈ ਕਦਾ ਕਬੂਤਰ ਵੀ ਮੀਆਂ ਲਿਆ ਕੇ ਦਿਖਾ ਸਕਦਾ, ਦੱਸੋ ਇਹਨੂੰ ਕਿਹੜਾ ਕਿਹੜਾ ਲੈ ਵੇ, ਲੇਕਿਨ ਯਾਰ ਇਹ ਪਰਸਨੈਲਿਟੀ ਕਲੈਸ਼ ਕਰ ਰਿਹਾ ਬਈ, ਗੱਲ ਇਹ ਆ ਕਿ ਉਸਤਾਦ ਜੀ ਇੱਥੇ ਹੀ ਗੱਲ ਕੱਟਦੇ ਆ, ਅਸੀਂ ਵਿੱਚ ਹੀ ਮੈਂ ਵੀ ਮੀਡੀਆ ਪਰਸਨ ਤੇ ਬਾਅਦ ਦੇ ਵਿੱਚ ਬਣਿਆ, ਪਹਿਲੇ ਸ਼ਹਿਰ ਦੇ ਵਿੱਚ ਰਹਿਣ ਵਾਲਾ, ਅਸੀਂ ਦੋਸਤ ਅਹਿਲਿਆਨੇ ਫੈਸਲਾਬਾਦ ਚਾਹੁੰਦੇ ਆ ਕਿ ਅਗਰ ਤੇ ਦਫ ਬਾਜੀ ਹੈ ਫੇਰ ਬਾਜੀ ਨਾ ਉੱਡੇ, ਲੇਕਿਨ ਅਹਿਸਨ ਪੁਰੀ ਸਾਹਿਬ ਟਾਪ ਦੇ ਪਲੇਅਰ ਨੇ, ਅਸਗਰ ਡੁੰਮਰ ਟਾਪ ਦਾ ਪਲੇਅਰ ਹੈ, ਹਾਫਿਜ਼ ਸਾਹਿਬ ਟਾਪ ਦੇ ਪਲੇਅਰ ਨੇ, ਤੁਸੀਂ ਟਾਪ ਦੇ ਪਲੇਅਰ ਹੋ, ਤੁਹਾਡੀ ਅਸੀਂ ਆਪਸ ਦੇ ਵਿੱਚ ਨਾ ਹੱਥਾਂ 'ਚ ਹੱਥ ਪਏ, ਕਬੂਤਰ ਸਾਨੂੰ ਏਦਾਂ ਉਡਾ ਕੇ ਦਿਖਾਓ, ਸਾਨੂੰ ਏਦਾਂ ਨਹੀਂ ਕਿ ਜ਼ਿਲ੍ਹਾ ਸੀ ਤੇ 70-76 ਸੀ ਮੈਂ ਜਿੱਤ ਗਿਆ, ਉਹ ਤੇ ਜਿੱਤ ਗਏ ਤੁਸੀਂ, ਮੁਬਾਰਕ ਵੀ ਦਿੱਤੀ, 1-1 ਸਾਡੇ ਨਾਲ ਕਬੂਤਰ ਲਾ ਕੇ ਦਿਖਾਓ ਕਿ ਮਤਲਬ 11ਵੀਂ ਬਾਜੀ ਤੱਕ ਪਤਾ ਲੱਗੇ ਕਿ ਕਬੂਤਰ ਨਿਕਲ ਨਿਕਲ ਬਹਿ ਰਹੇ ਨੇ, ਦਿਲਚਸਪੀ ਹੋਵੇ ਤਾਂ ਕਿ ਸਾਨੂੰ ਮਜ਼ਾ ਆਏ ਦੇਖਣ ਦਾ ਵੀ ਤੇ ਦਿਖਾਉਣ ਦਾ। ਹੁਣ ਇੱਕ ਗੱਲ ਹੋਰ ਵੀ, ਸਵਾਲ ਦਾ ਜਵਾਬ ਦੇਣ ਦਿਓ, ਆ ਜਾਓ ਕਿੰਨੀ ਕੁ ਵਾਰੀ ਹੱਥ ਹੱਥ ਪਵਾਉਣੇ ਉਹ ਮਾਜ਼ੀ ਹੋ ਗਿਆ, ਨਹੀਂ ਉਹ ਸਰ ਉਹ ਲਿਖਿਆ ਗਿਆ ਨਾ, ਮੈਂ ਕਿਹਾ ਸਰ ਗੱਲ ਸੁਣ, ਹਾਂਜੀ ਮੈਂ 9 ਸੀਜ਼ਨ ਉੱਪਰ ਹਾਂ, ਮੈਂ ਕਦੀ ਇਹ ਗੱਲ ਨਹੀਂ ਕਰਾਂਗਾ ਕਿਹੜੀ ਗੱਲ ਕਰ ਰਿਹਾ, ਸਹੀ ਹੈ ਠੀਕ ਹੈ ਉਹ ਠੀਕ ਗੱਲ, ਮੈਂ ਅਗਰ ਵਾਂਡੇ ਲਾਏ ਨਾ ਵਾਂਡੇ, ਮੈਨੂੰ ਜਿੰਨੇ ਮਰਜ਼ੀ ਜਿਹੜੀ ਮਰਜ਼ੀ ਪਰਚੀ ਪੜਾਈ ਮੈਂ ਜੇਬ ਚ ਪਾ ਲਈ, ਪਰਚੀ ਮੈਂ ਕੱਢੀ ਸਾਰੇ ਵਾਂਡੇ ਉੜਨ ਤੋਂ ਬਾਅਦ ਹੀ ਆ, ਤੇ ਪੈਸੇ ਮੈਂ ਪਹਿਲਾਂ ਹੀ ਅਲਹਮਦੁਲਿਲਾ ਵੰਡ ਦਿੰਦਾ ਹੁੰਦਾ, ਜਾਂ ਖਾ ਲਓ ਯਾਰ ਕੋਈ ਗੱਲ ਨੀ, ਅੱਲਾ ਤਾਲਾ ਆਪਣਾ ਮਦਦਗਾਰ ਆ, ਇਨਸ਼ਾਅੱਲਾ ਤਾਲਾ ਅਸੀਂ ਜਿੱਤ ਜਾਣਾ। ਕਹਿਣ ਦਾ ਮਕਸਦ ਇਹ ਆ ਮੈਂ ਵੀ ਹੁਣ ਇਹ ਚਾਹੁੰਦਾ, ਮੈਨੂੰ ਕਰ ਰਹੇ ਹੋ, ਮੈਂ ਗੱਲ ਕਰ ਰਿਹਾ ਇੱਕ ਤੇ ਲਾਸਟ ਪਿਜਨ ਵਾਲੀ ਬਾਜੀ ਦੇ ਮੈਂ ਖਿਲਾਫ, ਦੇਖੋ ਮੈਂ ਖਿਲਾਫ ਇਸ ਤੋਂ ਆ, ਮੈਂ ਕੱਪ ਆਰਗਨਾਈਜ਼ ਕੀਤਾ ਜਦੋਂ ਅਸੀਂ ਇਕੱਠੇ ਸੀ ਸਾਰੇ ਦੂਸਰੀ ਦੁਨੀਆ ਆਰਗਨਾਈਜ਼ ਕੀਤਾ, ਤੇ ਯਕੀਨ ਕਰੋ ਇਤਨੀ ਐਪਰੀਸ਼ੀਏਸ਼ਨ ਮਿਲੀ ਆ, ਇਤਨੇ ਦੋਸਤ ਖੁਸ਼ ਹੋਏ ਕਿ ਯਾਰ ਨਾ ਕੋਈ ਲੜਾਈ, ਨਾ ਕੋਈ ਫੱਡਾ, ਨਾ ਕਿਸੇ ਦੀ ਕੋਈ ਪੰਚਾਇਤ, ਨਾ ਕਿਸੇ ਦੀ ਕੋਈ ਪਰਿਆ, ਸਾਰੇ ਆਪਣੇ ਕਬੂਤਰ ਉਡਾ ਕੇ ਘੰਟੇ ਤੇ ਤਸਵੀਰ ਸੁੱਟਦੇ ਸਾਰਿਆਂ ਦੀ, ਇਟਸ ਓਕੇ, ਠੀਕ ਹੈ, 1,00,000 ਐਂਟਰੀ ਸੀ, ਜਿਹੜੇ ਬੰਦੇ 1,00,000 ਨੀ ਭਰ ਸਕਦੇ ਸੀਜ਼ਨ ਦਾ, ਅਸੀਂ ਉਹਨਾਂ ਲਈ 15,000-20,000 ਦਾ ਕੱਪ ਉਡਾਇਆ, ਠੀਕ ਹੈ, ਠੀਕ ਹੈ ਜੀ, ਉਹਦੇ ਵਿੱਚ ਅਲਹਮਦੁਲਿਲਾ ਸੀ, ਮਤਲਬ ਕਿਸੇ ਪੋਜੀਸ਼ਨ ਚ ਆ ਗਏ ਜਾਂ ਨਹੀਂ ਜਿੱਤੇ, ਪਹਿਲੇ 2,00,000 ਵਾਲੇ ਉੜੇ ਮੈਂ ਜਿੱਤ ਗਿਆ। ਮੇਰੀ ਤੇ ਅਪੀਲ ਆ ਕਿ ਜਿਸ ਤਰ੍ਹਾਂ ਹੁਣ ਸਿਆਲਕੋਟ ਚ ਸਕਾਈ ਕਿੰਗ ਉੱਡ ਰਿਹਾ, ਦੁਨੀਆਂ ਦੇਖਦੀ, ਦੁਨੀਆਂ ਮੰਨਦੀ, ਮੈਂ ਚਾਹੁੰਦਾ ਸੀ ਅੱਸੂ ਦੇ ਵਿੱਚ, ਚੇਤਰ ਦੇ ਵਿੱਚ, ਔਰ ਇੱਕ ਤੁਹਾਡਾ ਜੇਠ, ਇਹਦੇ ਵਿੱਚ ਤਮਾਮ ਬੰਦੇ, ਇੱਕ ਮੈਂ ਤਾਰਕ ਸਾਹਿਬ ਇਹਨੂੰ 5 ਰੁਕਨੀ ਕਮੇਟੀ ਬਣਾਉਣ, ਬੰਦੇ ਚੁਣ ਕੇ ਹਰ ਪਾਸੋਂ, ਮੈਂ ਹੀ ਨਹੀਂ, ਤੁਸੀਂ ਹਰ ਪਾਸੋਂ ਬੰਦੇ ਚੁਣ ਕੇ ਟੂਰਨਾਮੈਂਟ ਕਮੇਟੀ ਬਣ ਗਈ, ਠੀਕ ਹੈ, ਸਾਰਾ ਕੁਝ ਤੁਸੀਂ ਕਰੋ, ਸਹੀ, ਸਾਰਾ ਕੁਝ ਠੀਕ ਹੈ, ਠੀਕ ਹੈ ਜੀ, ਉਹਦੇ ਵਿੱਚ 3 ਮੀਡੀਆ ਪਰਸਨ ਹੋਣ ਜਿਹੜੇ ਕਿਸੇ ਵੀ ਛੱਡ ਦੇ ਉੱਤੇ ਜਾ ਕੇ ਸਵਾਲ ਕਰਨ, ਭਾਈ ਕਿੰਨੇ ਬੈਠੇ ਆ, ਤੂੰ ਮੁਨਸਫ ਆਇਆ, ਕਿੱਥੋਂ ਆਇਆ, ਕਿੱਥੇ ਇਹਨਾਂ ਦੇ ਕਬੂਤਰ ਕਿੰਨੇ ਬੈਠੇ, ਮੈਨੂੰ ਦਿਖਾਓ, ਸਹੀ, ਕੋਈ ਰੋਕ ਟੋਕ ਨਾ, ਠੀਕ ਹੈ, ਫੇਰ ਹੱਥ ਚ ਹੱਥ ਪਵੇ ਤੇ ਫੇਰ ਮਤਲਬ ਦੇਖੇ ਕੰਡ ਕਿਹਦੀ ਲੱਗਦੀ ਤੇ ਸੀਨਾ ਕਿਹਦਾ ਚੌੜਾ। ਕਹਿਣ ਦਾ ਮਕਸਦ ਇਹ ਆ ਅੱਛੇ ਪਲੇਅਰ ਨੂੰ ਅੱਛਾ ਪਲੇਅਰ ਵੱਜਣ ਦਿਓ, ਠੀਕ ਹੈ, ਤੇ ਕੋਈ ਅੱਛੇ ਇਨਾਮਾਤ ਹੋਣ, ਕੋਈ ਗ੍ਰੈਂਡ ਟੂਰਨਾਮੈਂਟ ਹੋਵੇ, ਕੋਈ ਸੁਲਤਾਨ ਟਰਾਫੀ ਫੈਸਲਾਬਾਦ ਉਹ ਤੇ ਕਰਵਾ ਲੈਣੇ। ਸਾਹ ਜੀ ਇਹ ਦੱਸੋ ਕਿ ਜੇ ਤੁਹਾਨੂੰ ਦੋਸਤਾਂ ਦੀ ਫਰਮਾਇਸ਼ ਤੇ ਤੁਹਾਨੂੰ ਅਗਰ ਕਿਤੇ ਖੜਾ ਕੀਤਾ ਜਾਏ ਸ਼ਹਿਰ ਨੂੰ ਇੱਕ ਕਰਨ ਲਈ, ਤੁਸੀਂ ਖੜੇ ਹੋ? ਮੈਂ ਬੈਠਾ ਵੀ ਆ। ਬਹਿ ਵੀ ਜਾਓਗੇ ਨਾ? ਬਹਿ ਵੀ ਜਾਊਂਗਾ। ਬਹੁਤ ਅੱਛਾ, ਬਹੁਤ ਸ਼ੁਕਰੀਆ। ਕਬੂਤਰ ਦਾ ਕਿਸੇ ਦਾ ਸ਼ੌਕ ਕਰਾਓ।